ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ। ਕੁਛ ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਸਰ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਹੈ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ। ਕਿਉਂਕਿ ਅਗਲੀਆਂ ਇਲੈਕਸ਼ਨਸ, ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ। ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ। ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਉੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹੁਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗੇੋਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ ਇਸ ਸਿਲਸਿਲੇ ਦੇ ਵਿੱਚ। ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਵੱਜੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ। ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ, ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ ਹੈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗੇੋਂ ਆਪਾਂ ਵਿਚਾਰ ਕਰ ਲਈਏ, ਸਿਰ ਜੁੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਏ 'ਤੇ ਨਾ ਸੁੱਟਿਆ ਜਾਵੇ। ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ। ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ, ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ ਹੈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਹੈ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ। ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਉੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹੁਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਸੀ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਆਪਸੀ ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ ਹੈ। ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਵੱਜੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਇੱਕ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੇ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ। ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ ਹੈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਉੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਂਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੁੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾਹ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ। ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ। ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ ਹੈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅਮਰਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਤ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਅਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਏ 'ਤੇ ਨਾ ਸੁੱਟਿਆ ਜਾਵੇ। ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ। ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵੱਧ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ, ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅਮਰਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ, ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਹੈ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨ ਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ। ਕਿਉਂਕਿ ਅਗਲੀਆਂ ਇਲੈਕਸ਼ਨਸ, ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਚੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ। ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਇਹ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ। ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਉੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾ ਨਹੀਂ ਮਿਲਦਾ ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗੇ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਿਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਿਰਨ ਸਾਡੇ ਲਈ ਵੱਜੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਏ ਤੇ ਨਾ ਸੁੱਟਿਆ ਜਾਵੇ। ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ। ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ। ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ, ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅਮਰਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ। ਕਿਉਂਕਿ ਅਗਲੀਆਂ ਇਲੈਕਸ਼ਨਸ, ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਅਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ। ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ। ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹੁਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗੇੋਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਆਪਸੀ ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ ਇਸ ਸਿਲਸਿਲੇ ਦੇ ਵਿੱਚ। ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੇ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵੱਧ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਸਰ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ। ਇਹ ਵੀ ਮੈਂ ਗੱਲ ਕਲੀਅਰ ਕਰ ਦਿਆਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇਹ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਸੀ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀਏ ਕਾਇਤ ਮਿਲੇ ਸਜਾਏ, ਇਹਦਾ ਅਰਥ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਹੈ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਵੱਜੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਤੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੇ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵੱਧ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅਮਰਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ। ਇਹ ਵੀ ਮੈਂ ਗੱਲ ਕਲੀਅਰ ਕਰ ਦਿਆਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਉੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਸੀ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀਏ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਵੱਜੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ। ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਹੈ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਹੈ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਤੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵੱਧ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਇਮਾਨਦਾਰ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੁੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਿਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਿਰਨ ਸਾਡੇ ਲਈ ਵੱਜੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ। ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ। ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੇ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ। ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ, ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ ਹੈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਸਰ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਅਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੁੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਿਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਿਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ। ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ। ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ, ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਸਰ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ। ਕਿਉਂਕਿ ਅਗਲੀਆਂ ਇਲੈਕਸ਼ਨਸ, ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਚੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ। ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ। ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਉੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗੇ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਆਪਸੀ ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ ਇਸ ਸਿਲਸਿਲੇ ਦੇ ਵਿੱਚ। ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਿਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਿਰਨ ਸਾਡੇ ਲਈ ਵੱਜੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਏ ਤੇ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ, ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅਮਰਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ। ਕਿਉਂਕਿ ਅਗਲੀਆਂ ਇਲੈਕਸ਼ਨਸ, ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਅਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ। ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ। ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਉੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹੁਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗੇੋਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਆਪਸੀ ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾਹ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ ਇਸ ਸਿਲਸਿਲੇ ਦੇ ਵਿੱਚ। ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵੱਧ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਸਰ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ। ਇਹ ਵੀ ਮੈਂ ਗੱਲ ਕਲੀਅਰ ਕਰ ਦਿਆਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇਹ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਸੀ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀਏ ਕਾਇਤ ਮਿਲੇ ਸਜਾਏ, ਇਹਦਾ ਅਰਥ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਆਪਸੀ ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਹੈ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਵੱਜੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਤੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵੱਧ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅਮਰਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ। ਇਹ ਵੀ ਮੈਂ ਗੱਲ ਕਲੀਅਰ ਕਰ ਦਿਆਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਇਹ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਉੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਸੀ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਿਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਿਰਨ ਸਾਡੇ ਲਈ ਵੱਜੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ ਹੈ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ। ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਹੈ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਹੈ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਤੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵੱਧ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ, ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਹੈ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਇੱਕ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵੱਧ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ ਹੈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ ਹੈ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨ ਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੁੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾਹ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੈਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ। ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ, ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਇੱਕ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ ਹੈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ, ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਸੀ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ। ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੈਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਉਹਨਾਂ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋੜਨਾ ਕਿ ਕਿਰਪਾਨ ਚੋੜਨੀ ਹੈ। ਉਹਨੇ ਕਿਉਂ ਪੰਥਕ ਰਾਜਨੀਤੀ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਬੇਸ਼ੱਕ ਉਹ ਆਪ ਕਦੇ ਵੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਸਾਡੇ ਜਿਹੜੇ ਜਰਨੈਲ ਲੱਗੇ ਹੋਏ ਨੇ ਬੁੱਢੇ, ਸਾਡੇ ਨੌਜਵਾਨ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇੱਦਾਂ ਹਾਸ਼ੀਅਤ ਨਾ ਸੁੱਟਿਆ ਜਾਵੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਸਪੋਰਟ ਕੀਤੀ ਜਾਵੇ। ਤੁਸੀਂ ਯਕੀਨ ਕਰਦੇ ਜਾਂ ਨਹੀਂ ਕਰਦੇ, ਫਿਰ ਵੀ ਉਹਨਾਂ ਦੀ ਹਮਾਇਤ ਕੀਤੀ ਜਾਵੇ। ਸੋ ਜਿਹੜੀਆਂ ਧਿਰਾਂ ਇਲੈਕਸ਼ਨ ਦਾ ਬਾਰ-ਬਾਰ ਬਾਈਕਾਟ ਕਰਦੀਆਂ ਨੇ ਪੰਥਕ ਧਿਰਾਂ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਬਾਈਕਾਟ ਦੇ ਨਾਲ ਤੁਹਾਡੇ ਨਾਲ ਫਾਇਦਾ ਸਿਰਫ ਇੱਕ ਧਿਰ ਦਾ ਹੁੰਦਾ। ਤੁਸੀਂ ਨਹੀਂ ਯਕੀਨ ਕਰਦੇ ਨਾ ਕਰੋ, ਮੈਂ ਖੁਦ ਯਕੀਨ ਕਰਦਾ ਇਲੈਕਟਰਲ ਪੋਲਿਟਿਕਸ ਦੇ ਵਿੱਚ, ਪਰ ਫਿਰ ਵੀ ਅਸੀਂ ਇਹ ਫੈਸਲਾ ਕੀਤਾ ਵੀ ਨਹੀਂ, ਬੇਸ਼ੱਕ ਅਸੀਂ ਨਹੀਂ ਯਕੀਨ ਕਰਦੇ, ਸਾਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਦੂਜੀ ਜਿਹੜੀ ਇੱਕ ਚੰਗੀ ਖਬਰ ਮੈਂ ਜਿਹਨੂੰ ਕਹੂੰਗਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿੱਤਣਾ, ਉਹ ਇੱਕ ਵਧੀਆ ਖਬਰ ਹੈ ਪੰਜਾਬ ਦੇ ਵਾਸਤੇ। ਬੇਸ਼ੱਕ ਉਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਉਹ ਨੈਸ਼ਨਲ ਪਾਰਟੀ ਹੈ ਤੇ ਨੈਸ਼ਨਲ ਪਾਰਟੀ ਉਹ ਅੱਜ ਨੇ ਸਾਡਾ ਕਤਲੇਆਮ ਕੀਤਾ ਹੈ ਬਹੁਤ ਵੱਡਾ, ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਟਰੈਕ ਰਿਕਾਰਡ ਆ ਪੁਰਾਣਾ, ਉਹਦੇ ਮੁਤਾਬਕ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕਾਂਗਰਸ ਵੈਸੇ ਹਾਸ਼ੀਏ ਤੇ ਆ ਤੇ ਆਪੋਜੀਸ਼ਨ 'ਚ ਮੈਨੂੰ ਲੱਗਦਾ ਵੀ ਇਕੱਲੇ ਉਹੀ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨੌਜਵਾਨਾਂ ਤੇ ਜਿਹੜੇ ਜ਼ੁਲਮ ਹੋਣੇ ਨੇ ਭਵਿੱਖ ਦੇ ਵਿੱਚ ਜਾਂ ਹੋ ਰਹੇ ਨੇ ਉਹਦੀ ਗੱਲ ਕਰਨਗੇ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਸਨ। ਬੋਲਦਿਆਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਜੇ ਮੇਰੀ ਆਉਂਦੀ ਹੈ ਤੇ ਪਿਆਰੋ ਮੈਨੂੰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਨੂੰ ਲੱਗਦਾ ਆ ਰਹੀ ਹੈ ਆਵਾਜ਼। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਚੋਣ ਨਤੀਜੇ ਜਿਹੜੇ ਆਏ ਨੇ ਅੱਜ ਪੰਜਾਬ ਦੇ ਵਿੱਚ, ਉਹਨਾਂ ਦੇ ਸਿਲਸਿਲੇ 'ਚ ਗੱਲਬਾਤ ਕਰਨੀ ਕੁਛ। ਦੇਖੋ, ਆਪਾਂ ਨੂੰ ਪਤਾ ਹੈ ਕਿ ਬਾਈ ਦੀਪ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ, ਖਾਸ ਕਰ ਹਲਕਾ ਅੰਮ੍ਰਿਤਸਰ ਦੇ ਵਿੱਚ, ਤੇ ਸਾਰੇ ਪੰਥ ਨੂੰ ਇਹ ਬੜੀ ਉਮੀਦ ਸੀ ਵੀ ਸਰਦਾਰ ਮਾਨ ਜਿਹੜੇ ਆ ਉੱਥੋਂ ਜਿੱਤਣਗੇ ਤੇ ਉਹਨਾਂ ਦੀ ਪਾਰਟੀ ਵਧੀਆ ਪਰਫਾਰਮ ਕਰੂਗੀ। ਜਿਹੜੇ ਉਮੀਦ ਦੇ ਮੁਤਾਬਕ ਤੇ ਬੇਸ਼ੱਕ ਨਤੀਜੇ ਨਹੀਂ ਆਏ, ਪਰ ਫਿਰ ਵੀ ਇੱਕ ਬਹੁਤ ਵੱਡਾ ਪੋਜ਼ਿਟਿਵ ਚੇਂਜ ਇਹ ਆਇਆ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਸਟਰਗਲ ਕਰ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਇੱਕੋ ਇੱਕ ਪੰਥਕ ਧਿਰ ਸੀ ਆਪਣੀ, ਉਹ ਬਹੁਤ ਵਧੀਆ ਪਰਫਾਰਮੈਂਸ, ਜੇ ਆਪਾਂ ਕਹੀਏ ਵੀ 40,000 ਵੋਟਾਂ ਪੂਰੇ ਪੰਜਾਬ 'ਚੋਂ ਇੱਕ ਮੌਕੇ ਪੈਂਦੀਆਂ ਸੀ ਤੇ ਹੁਣ 4 ਲੱਖ ਤੋਂ ਉੱਪਰ ਵੋਟ ਪੈ ਗਈ ਹੈ ਤੇ 10 ਗੁਣਾ ਜਿਹੜੀ ਵੱਧ ਵਧੀਆ ਪਰਫਾਰਮੈਂਸ ਉਹਨਾਂ ਦਿੱਤੀ ਹੈ ਪਾਰਟੀ ਨੇ। ਸੋ ਇਹਨੂੰ ਆਪਾਂ ਨੂੰ ਬੜੇ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਲੋੜ ਹੈ। ਇਹਨੂੰ ਆਪਾਂ ਜੇ ਨਿਰਾਸ਼ਾ 'ਚ ਲੈ ਜਾਈਏ ਕਿ ਸਰਦਾਰ ਮਾਨ ਜਿੱਤੇ ਨਹੀਂ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਬੰਦੇ ਨਹੀਂ ਜਿੱਤੇ, ਪਰ ਸਾਨੂੰ ਇਹ ਵੀ ਵੇਖਣ ਦੀ ਲੋੜ ਹੈ ਵੀ ਹਾਸ਼ੀਏ 'ਚ ਉੱਠ ਕੇ ਤੇ ਐਡੀ ਵਧੀਆ ਪਰਫਾਰਮੈਂਸ ਦੇਣੀ ਤੇ ਦੂਜੇ ਨੰਬਰ ਤੇ ਰਹਿਣਾ ਤੇ ਇੱਕ ਹਲਕੇ 'ਚੋਂ 40,000 ਵੋਟ ਲੈ ਜਾਣੀ, ਇਹ ਬਹੁਤ ਵਧੀਆ ਮੇਰੇ ਖਿਆਲ ਦੇ ਨਾਲ ਇਹ ਆਪਾਂ ਨੂੰ ਇਹਨੂੰ ਵਧਾਈ ਦੇ ਰੂਪ 'ਚ ਲੈਣਾ ਚਾਹੀਦਾ, ਇਹਨੂੰ ਆਪਾਂ ਨੂੰ ਜਿੱਤ ਦੇ ਰੂਪ 'ਚ ਲੈਣਾ ਚਾਹੀਦਾ। ਕਿਉਂਕਿ ਇਹਦੇ ਨਾਲ ਦੋ ਚੀਜ਼ਾਂ ਹੋਈਆਂ ਨੇ। ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ, ਉਹ ਤਕਰੀਬਨ ਪੰਜਾਬ 'ਚ ਉਹਨਾਂ ਦਾ ਸਫਾਇਆ ਹੋ ਚੁੱਕਾ ਹੈ। ਸੋ ਇੱਕ ਜਿਹੜੀ ਪੰਥਕ ਪਾਰਟੀ ਜਾਂ ਪੰਥਕ ਧਿਰ ਦੀ ਜਿਹੜੀ ਸਪੇਸ ਪੰਜਾਬ ਦੇ ਵਿੱਚ ਹੈਗੀ ਹੈ ਰਾਜਨੀਤੀ 'ਚ, ਉਹ ਹੁਣ ਓਪਨ ਹੋ ਗਈ ਹੈ, ਉਹ ਵੈਕਿਊਮ ਹੈਗਾ। ਹੁਣ ਸਰਦਾਰ ਮਾਨ, ਉਹਨਾਂ ਦੀ ਪਾਰਟੀ ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜੇ ਉਹ ਮਿਹਨਤ ਕਰਦੀਆਂ ਨੇ ਚੰਗੀ ਤਰ੍ਹਾਂ, ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ ਸਾਡੀ ਜਿਹੜੀ ਤਰਾਸਦੀ ਸੀ ਵੀ ਸਾਡੀਆਂ ਪੰਥਕ ਧਿਰਾਂ ਦਿੱਲੀ ਕੋ ਵਿਕਾਊ ਸਨ, ਉਹਦੇ ਤੋਂ ਅਸੀਂ ਕਿਤੇ ਨਾ ਕਿਤੇ ਛੁਟਕਾਰਾ ਨਿਜਾਤ ਪਾ ਸਕਦੇ ਹਾਂ। ਦੂਜੀ ਗੱਲ ਇਹ ਜਿਹੜੀ ਹੋਈ ਹੈ ਮੇਨ, ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆਜ਼ਾਦ ਪੰਜਾਬ ਖਾਲਿਸਤਾਨ ਦੇ ਨਾਅਰੇ ਤੇ ਇਲੈਕਸ਼ਨ ਲੜਦੀ ਹੈ। ਸੋ ਇਹ ਬਹੁਤ ਜਿਹੜੇ ਮਿਹਣੇ ਮਾਰਦੇ ਸੀ ਪੰਜਾਬ 'ਚ ਕੋਈ 10 ਖਾਲਿਸਤਾਨੀ ਨੇ ਜਾਂ 20 ਨੇ ਜਾਂ 25 ਨੇ ਜਾਂ 50 ਨੇ, ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ 4 ਲੱਖ ਤੇ ਕਨਫਰਮ ਨੇ ਵੀ ਜਿਹੜੇ ਲਕੀਰ ਖਿੱਚ ਕੇ ਦਿੱਲੀ ਦੇ ਨਾਲ ਲੜਨ ਨੂੰ ਤਿਆਰ ਨੇ। 4 ਲੱਖ ਖਾਲਿਸਤਾਨੀ ਲੋਕ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ, 4 ਲੱਖ ਉਹਨਾਂ ਦੀ ਗਿਣਤੀ ਹੈ ਜਿਹੜੇ ਖਾਲਿਸਤਾਨ ਦੇ ਹੱਕ ਦੇ ਵਿੱਚ ਲੜਨ ਨੂੰ ਤਿਆਰ ਨੇ, ਜਿਨ੍ਹਾਂ ਨੇ ਆਪਣੀ ਇਹ ਗੱਲ ਤੇ ਮੋਹਰ ਲਾਈ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਵਾਰੀ ਨਾ ਟੈਰੀ ਇੱਕ ਪੱਤਰਕਾਰ ਹੈ, ਅੰਗਰੇਜ਼ੀ ਪੱਤਰਕਾਰ ਹੈ, ਉਹ ਸਿੱਖਾਂ ਦੇ ਖਿਲਾਫ ਬੜੇ ਲੰਮੇ ਸਮੇਂ ਤੋਂ ਲਿਖਦਾ ਆ ਰਿਹਾ ਹੈ। ਸੋ ਉਹਨੇ ਇੱਕ ਵਾਰੀ ਇਹ ਗੱਲ ਲਿਖੀ ਕਿ ਤੁਹਾਡੇ ਨਾ ਜਦੋਂ ਖਾਲਿਸਤਾਨ ਦੀ ਗੱਲ ਚੱਲੀ ਤੇ ਉਹ ਕਹਿੰਦਾ ਵੀ ਤੁਹਾਡੇ ਤੇ ਖਾਲਿਸਤਾਨ ਕੋਈ ਚਾਹੁੰਦਾ ਨਹੀਂਗਾ, ਕਿਉਂਕਿ ਤੁਹਾਡੇ ਉੱਥੇ ਵੋਟਾਂ, ਜਿਹੜੀ ਖਾਲਿਸਤਾਨ ਤੇ ਪਾਰਟੀ ਲੜਦੀ ਹੈ ਇੱਕ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਉਹਨੂੰ ਵੋਟਾਂ ਪੈਂਦੀਆਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿਰਫ। ਸੋ ਅੱਜ ਜਦੋਂ ਕੋਈ ਇੰਟਰਨੈਸ਼ਨਲ ਪਲੇਟਫਾਰਮ ਤੇ ਆਪਾਂ ਗੱਲ ਕਰਨੀ ਹੈ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਬੜਾ ਰਿਸਪੈਕਟਡ ਵੋਟ ਸ਼ੇਅਰ ਜਿਹੜਾ ਵਾ ਸਾਡੀ ਜਿਹੜੀ ਖਾਲਿਸਤਾਨੀ ਧਿਰ ਆ ਉਹ ਲੈ ਕੇ ਜਾਂਦੀ ਹੈ। ਸੋ ਇਹ ਮੈਨੂੰ ਇਹ ਲੱਗਦਾ ਵੀ ਇਹ ਬੜਾ ਪੋਜ਼ਿਟਿਵ ਕੰਮ ਹੈ। ਬੇਸ਼ੱਕ ਜਦੋਂ ਬਾਈ ਦੀਪ ਸਿੱਧੂ ਨੇ ਸਰਦਾਰ ਮਾਨ ਦੀ ਹਮਾਇਤ ਕਰਨ ਦੀ ਜਿਹੜੀ ਹੈ ਉਹ ਫੈਸਲਾ ਲਿਆ, ਉਹਦੇ 'ਚ ਸਾਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਫੈਸਲਾ ਜਿੱਤ ਹਾਰ ਦਾ ਫੈਸਲਾ ਨਹੀਂ ਹੈਗਾ। ਇਹ ਫੈਸਲਾ ਸਾਡੀ ਇੱਕ ਪੰਥਕ ਧਿਰ ਆ, ਉਹਨੂੰ ਮੁੜ ਪੈਰਾਂ ਸਿਰ ਖੜੀ ਕਰਨ ਦਾ ਫੈਸਲਾ। ਇਹ ਫੈਸਲਾ ਉਹ ਫੈਸਲਾ ਹੈ ਵੀ ਜਿਹਦੇ ਨਾਲ ਜਿਹੜੀ ਪੰਥਕ ਸਪੇਸ ਆ ਉਹਨੂੰ ਕੋਈ ਤੀਜਾ ਬੰਦਾ ਇਨਵੇਡ ਕਰੇ, ਉਹਦੇ ਨਾਲੋਂ ਚੰਗਾ ਕਿ ਆਪਣੇ ਜਿਹੜੇ ਬੰਦੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹਨਾਂ ਬੰਦਿਆਂ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜੇ ਕਰੀਏ। ਸੋ ਜਦੋਂ ਅਸੀਂ ਇਹ ਸਪੋਰਟ ਕਰਨ ਦਾ, ਹਮਾਇਤ ਕਰਨ ਦਾ ਐਲਾਨ ਕੀਤਾ, ਤੇ ਸਾਨੂੰ ਉਦੋਂ ਵੀ ਪਤਾ ਲੱਗਦਾ ਸੀ ਵੀ ਜਿਹੜਾ ਨਾ ਇਹ ਹੋ ਸਕਦਾ ਵੀ ਇਹ ਜਿੱਤ ਨਾ ਪ੍ਰਾਪਤ ਹੋਵੇ, ਪਰ ਜਿੱਤਣਾ ਹਾਰਨਾ ਕਈ ਮਸਲਿਆਂ ਦੇ ਵਿੱਚ ਉਹ ਬੇਮਾਇਨੇ ਹੁੰਦਾ। ਲੜਨਾ, ਜੂਝਣਾ, ਜਿਵੇਂ ਆਪਣੀ ਅਰਦਾਸ ਵੀ ਹੈ ਵੀ ਗੁਰੂ ਮਹਾਰਾਜ ਨੂੰ ਆਪਾਂ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਆਪਾਂ ਜਿੱਤ ਦੀ ਅਰਦਾਸ ਨਹੀਂ ਕਰਦੇ, ਜੂਝਣ ਦੀ ਅਰਦਾਸ ਕਰਦੇ ਹਾਂ। ਸੋ ਮੈਂ ਹਲਕੇ ਦੇ ਜਿਹੜੇ ਵੋਟਰ ਆ ਅੰਮ੍ਰਿਤਗੜ੍ਹ ਦੇ ਤੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਪੰਥਕ ਧਿਰ ਨੂੰ ਇੱਕ ਬਹੁਤ ਵਧੀਆ ਹੰਗਾਰਾ ਦਿੱਤਾ ਹੈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਮੈਂ ਜਿਹੜੇ ਵੀ ਬੰਦਿਆਂ ਨੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਹੈ, ਗਰਾਊਂਡ ਤੇ ਪ੍ਰਚਾਰ ਕੀਤਾ ਹੈ,
ਉਹਨਾਂ ਨੂੰ ਵੀ ਮਤਲਬ ਜਿਹੜਾ ਵਾ ਤੁਹਾਨੂੰ ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਦੀਪ ਸਿੱਧੂ ਦਾ ਇਸ ਦੁਨੀਆ ਤੋਂ ਬੇਵਕਤੀ ਜਾਣਾ ਭਾਵੇਂ ਉਹਦਾ ਘਾਟਾ ਕਦੇ ਨਹੀਂ ਪੂਰਿਆ ਜਾ ਸਕਦਾ, ਪਰ ਉਹਨਾਂ ਦਾ ਵੀ ਇੱਕ ਸੁਪਨਾ ਸੀ ਵੀ ਸਰਦਾਰ ਮਾਨ ਜਿਹੜੇ ਆ ਉਹਨਾਂ ਨੂੰ ਇਹ ਲੋਕ ਟਿਚਰਾਂ ਕਰਦੇ ਆ ਵੀ ਤੁਹਾਨੂੰ ਵੋਟ ਨਹੀਂ ਪੈਂਦੀ, ਤੁਹਾਨੂੰ ਮਤਲਬ 10 ਜਣੇ ਵੋਟ ਪਾਉਂਦੇ ਆ, 20 ਪਾਉਂਦੇ ਆ, ਵੀ ਆਪਾਂ ਇਹ ਮਿਹਣਾ ਲਾਉਣਾ ਹੈ ਵੀ ਸਾਡਾ ਜਿਹੜਾ ਪੰਥਕ ਜਰਨੈਲ ਹੈ ਇੱਕ ਜਿਹੜਾ ਇੱਕ ਲੰਮੇ ਸਮੇਂ ਤੋਂ ਵੀ ਬਹੁਤ ਹਨੇਰੀਆਂ ਝੁੱਲੀਆਂ ਝੱਖਣ ਝੁੱਲੇ ਆ, ਪਰ ਉਸਨੇ ਆਪਣਾ ਜਿਹੜਾ ਸਟੈਂਡ ਆ ਉਹ ਕਦੇ ਨਹੀਂ ਛੱਡਿਆ। ਉਹਨੇ ਪੰਜਾਬ ਦੀ ਆਜ਼ਾਦੀ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਕਦੇ ਨਹੀਂ ਛੱਡੀ। ਬੇਸ਼ੱਕ ਪੰਥਕ ਧਿਰਾਂ ਦੇ ਨਾਲ ਬਹੁਤ ਸਮਝੌਤੇ, ਬਹੁਤ ਸਾਡੀਆਂ ਸਹਿਮਤੀਆਂ ਹੋ ਸਕਦੀਆਂ, ਪਰ ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਜਿਹੜਾ ਵਾ ਭਰੋਸਾ ਹੈ ਵੀ ਸਰਦਾਰ ਮਾਨ ਜਿਹੜੇ ਆ ਉਹ ਪੰਥਕ ਹਿੱਤਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਅੱਜ ਜੋ ਕੁਝ ਹੋਇਆ, ਜੋ ਨਤੀਜੇ ਆਏ ਨੇ, ਬੇਸ਼ੱਕ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ, ਪਰ ਫਿਰ ਵੀ ਆਪਾਂ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੀ ਧਿਰ ਸਟਰਗਲ ਕਰ ਰਹੀ ਹੈ ਪੰਜਾਬ ਦੇ ਵਿੱਚ ਇੱਕ ਰਿਸਪੈਕਟਡ ਵੋਟ ਸ਼ੇਅਰ ਲੈਣ ਲਈ, ਉਸ ਧਿਰ ਨੂੰ ਅੱਜ ਬਹੁਤ ਵਧੀਆ ਵੋਟ ਸ਼ੇਅਰ ਮਿਲਿਆ ਤੇ ਇੱਕ ਆਧਾਰ ਬਣ ਗਿਆ ਪੰਥਕ ਰਾਜਨੀਤੀ ਦਾ। ਇਹ ਜਿਹੜੀ ਅਮਰਗੜ੍ਹ ਹਲਕਾ ਤੇ ਬਾਕੀ ਹਲਕਿਆਂ ਜਿੱਥੇ ਮਾਨ ਦਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਭਵਿੱਖ ਦੀ ਜਿਹੜੀ ਪੰਥਕ ਰਾਜਨੀਤੀ ਹੈ ਉਹਦੀ ਬੁਨਿਆਦ ਇਹ ਬਣੇਗਾ। ਕਿਉਂਕਿ ਆਪਾਂ ਜਦੋਂ ਵਹਿਣ ਵਹਿੰਦੇ ਆ ਨਾ, ਇੱਕ ਇਹ ਵੀ ਵਹਿਣ ਸੀ ਵੀ ਕੋਈ ਤੀਜੇ ਬੰਦੇ ਨੂੰ ਦੇਖ ਕੇ ਵੇਖੋ, ਤੀਜੇ ਬਦਲ ਵੇਖੋ, ਇਹ ਵੀ ਵਹਿਮ ਸੀ ਕਿਉਂਕਿ ਲੋਕਾਂ ਦੇ ਵਿੱਚ ਪੰਥਕ ਜਜ਼ਬਾ, ਕੌਮੀਅਤ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਆਈ ਹੈ। ਸੋ ਉਹਦੇ 'ਚ ਉਹਨਾਂ ਵਹਿਣਾ ਸੀ, ਪਰ ਉਸ ਵਹਿਣ ਦੇ ਵਿੱਚ ਇਹ ਛੋਟੇ ਜਿਹੜੇ ਸਾਡੀਆਂ ਜਿੱਤਾਂ ਨੇ ਨਾ, ਵੀ ਸਾਡਾ ਇਹਦੇ ਵਿੱਚ ਖੜੇ ਹੋਣਾ, ਜਿੱਦਾਂ ਹਨੇਰੀਆਂ ਦੇ ਵਿੱਚ ਕੋਈ ਦੀਪ ਜਗਣਾ, ਇਹ ਉਹਦੇ ਬਰਾਬਰ ਹੈ, ਇਹ ਉਹਦੀ ਨਿਆਈ ਹੈ। ਸੋ ਸਾਨੂੰ ਇਹ ਬੜਾ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ। ਨਿਰਾਸ਼ਾ ਬਿਲਕੁਲ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ ਚਾਹੀਦੀ। ਜਿੰਨਾ ਮੇਰੇ ਖਿਆਲ ਦੇ ਨਾਲ ਸਰਦਾਰ ਮਾਨ ਦੀ ਜਿਹੜੀ ਟੀਮ ਹੈ, ਜਿਹੜੇ ਵਾਰਸ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਇਹ ਮਾਨ ਸਾਹਿਬ ਦੀ ਹਮਾਇਤ ਕੀਤੀ ਸੀ ਉੱਥੇ ਜਾ ਕੇ, ਉਹਨਾਂ ਨੂੰ ਮਤਲਬ ਹੁਣ ਹੋਰ ਕਮਰ ਕੱਸੇ ਕਰ ਲੈਣੇ ਚਾਹੀਦੇ ਆ, ਕਿਉਂਕਿ ਅਗਲੀਆਂ ਇਲੈਕਸ਼ਨਸ ਬੇਸ਼ੱਕ ਮੈਂ ਜਾਂ ਸਾਡੀ ਜਥੇਬੰਦੀ ਇਲੈਕਟੋਰਲ ਪੋਲਿਟਿਕਸ ਨੂੰ ਸੋਲਿਊਸ਼ਨ ਨਹੀਂ ਦੇਖਦੀ, ਇਹ ਵੀ ਮੈਂ ਗੱਲ ਕਲੀਅਰ ਕਰਦੇ ਹਾਂ ਵੀ ਇਲੈਕਟੋਰਲ ਪੋਲਿਟਿਕਸ ਕਦੇ ਵੀ ਸੋਲਿਊਸ਼ਨ ਨਹੀਂ ਹੋ ਸਕਦਾ ਸਿੱਖਾਂ ਦਾ ਸੋਲਿਊਸ਼ਨ ਕੇਵਲ ਪੂਰਨ ਆਜ਼ਾਦੀ ਹੈ। ਪਰ ਫਿਰ ਵੀ ਜਿਹੜੇ ਵੀ ਸਟਰਕਚਰ ਹੋਣ ਪਾਵਰ ਦੇ, ਉਹਨਾਂ ਨੂੰ ਅਬੈਂਡਨ ਛੱਡਣਾ ਕੋਈ ਸਮਝਦਾਰੀ ਨਹੀਂ। ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ ਜਿਹੜੀਆਂ ਇਲੈਕਸ਼ਨ ਦਾ ਬਾਈਕਾਟ ਕਰ ਦਿੰਦੀਆਂ ਨੇ ਮੌਕੇ ਤੇ ਆਣ ਕੇ, ਵੀ ਤੁਹਾਡਾ ਬਾਈਕਾਟ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੈ ਉਹਨਾਂ ਧਿਰਾਂ ਨੂੰ ਪਹੁੰਚਾਉਂਦਾ ਹੈ ਜਿਹੜੀਆਂ ਧਿਰਾਂ ਸਾਡੀਆਂ ਦੁਸ਼ਮਣ ਨੇ। ਸੋ ਪਿੱਛੇ ਜੇ ਕੁਝ ਧਿਰਾਂ ਨੇ ਮਤੇ ਪਾ ਕੇ ਬਾਈਕਾਟ ਕੀਤਾ ਇਲੈਕਸ਼ਨ ਦਾ, ਜੇ ਉਹ ਵੀ ਧਿਰਾਂ ਪੰਥ ਦੇ ਹੱਕ 'ਚ ਖੜਦੀਆਂ ਤੇ ਅੱਜ ਨਤੀਜੇ ਹੋ ਸਕਦਾ ਹੋਰ ਵਧੀਆ ਆਉਂਦੇ, ਸਾਡੇ ਹੱਕ 'ਚ ਆਉਂਦੇ। ਸੋ ਬੇਸ਼ੱਕ ਸਾਡੇ ਮਸਲੇ ਪਾਰਲੀਮੈਂਟ 'ਚ ਜਾ ਕੇ ਹੱਲ ਨਹੀਂ ਹੋਣੇ, ਵਿਧਾਨ ਸਭਾ 'ਚ ਜਾ ਕੇ ਹੱਲ ਨਹੀਂ ਹੋਣੇ, ਪਰ ਘੱਟੋ ਘੱਟ ਦੁਨੀਆ ਦੇ ਨਕਸ਼ੇ ਤੇ, ਦੁਨੀਆ ਦੀ ਜਦੋਂ ਇੰਟਰਨੈਸ਼ਨਲ ਪੋਲਿਟਿਕਸ ਦੀ ਗੱਲ ਆਉਂਦੀ ਆ, ਉੱਥੇ ਅਸੀਂ ਇਹ ਕਹਿਣ ਵਾਲੇ ਬਣਦੇ ਹਾਂ ਵੀ ਸਾਡੀ ਉੱਥੇ ਪੰਜਾਬ ਦੇ ਵਿੱਚ ਉਹ ਧਿਰ ਰਾਜ ਕਰ ਰਹੀ ਹੈ ਜਾਂ ਉਹ ਧਿਰ ਪਾਵਰ 'ਚ ਆਈ ਹੈ ਜਿਹੜੀ ਧਿਰ ਪੰਜਾਬ ਨੂੰ ਆਜ਼ਾਦ ਕਰਾਉਣਾ ਚਾਹੁੰਦੀ ਹੈ। ਸੋ ਇੱਕ ਬੜਾ ਆਫੀਸ਼ੀਅਲ ਸਟੇਟਮੈਂਟ ਹੋ ਜਾਂਦੀ ਹੈ ਵੀ ਪੰਜਾਬ ਆਜ਼ਾਦੀ ਚਾਹੁੰਦਾ ਹੈ ਹਿੰਦੁਸਤਾਨ ਦੇ ਜੰਗਲ ਦੇ ਵਿੱਚੋਂ। ਬਾਕੀ ਜਿਹੜੀ ਇਹ ਬਦਲ ਸੀ ਲੰਮੇ ਸਮੇਂ ਤੋਂ ਵੀ ਲੋਕ ਕਹਿ ਰਹੇ ਸੀ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹ ਵੀ ਭੂਤ ਉਤਰ ਜਾਣਾ ਹੈ, ਕਿਉਂਕਿ ਸਾਨੂੰ ਪਤਾ ਵੀ ਪੰਜਾਬ ਦੇ ਕੋਲ, ਸੂਬੇ ਦੇ ਕੋਲ ਕੋਈ ਅਧਿਕਾਰ ਹੈ ਨਹੀਂ। ਸੋ ਜੇ ਪੂਰੇ ਦੀ ਪੂਰੀ ਮੈਜੋਰਿਟੀ ਵੀ ਆ ਗਈ ਹੈ, ਹੁਣ ਕੋਈ ਬਹਾਨਾ ਵੀ ਨਹੀਂ ਰਹਿ ਗਿਆ ਆਮ ਆਦਮੀ ਪਾਰਟੀ ਦੇ ਕੋਲੋਂ ਵੀ ਦੇਖੋ ਜੀ ਸਾਨੂੰ ਮੈਜੋਰਿਟੀ ਨਹੀਂ ਮਿਲੀ ਤੇ ਅਸੀਂ ਤਾਂ ਨਹੀਂ ਕੰਮ ਕਰ ਸਕਦੇ। ਸੋ ਹੁਣ ਸਾਰਾ ਕੁਝ ਹੀ ਉਹਨਾਂ ਦੇ ਹੱਥ ਦੇ ਵਿੱਚ ਹੈ, ਕੰਮ ਉਹਨਾਂ ਕੋਲੋਂ ਫੇਰ ਨਹੀਂ ਹੋਣਾ, ਕਿਉਂਕਿ ਕੰਮ ਜਿਹੜੇ ਉਹ ਪ੍ਰੋਮਿਸ ਕਰ ਰਹੇ ਨੇ ਨਾ, ਉਹਨਾਂ ਨਾਲ ਪੰਜਾਬ ਦੇ ਸਟਰਕਚਰਲ ਚੇਂਜਸ ਨਹੀਂ ਆਉਣੇ ਵਿੱਚ। ਜੇ ਉਹ ਕਹਿੰਦੇ ਵੀ ਨਸ਼ਾ ਖਤਮ ਕਰ ਦੇਣਗੇ, ਨਸ਼ਾ ਹਿੰਦੁਸਤਾਨ ਹਕੂਮਤ ਦੀ ਇੱਕ ਪਾਲਿਸੀ ਹੈ, ਜੈਨੋਸਾਈਡ ਦੀ ਪਾਲਿਸੀ ਹੈ ਵੀ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ ਜਾਵੇ। ਉਹ ਕਹਿੰਦੇ ਅਸੀਂ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਅਸੀਂ ਉਹਨਾਂ ਨੂੰ ਰੋਕਾਂਗੇ, ਨੌਕਰੀਆਂ ਦੇਵਾਂਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ ਉਹ ਇਕੱਲੇ ਨੌਕਰੀਆਂ ਕਰਕੇ ਨਹੀਂ ਜਾ ਰਹੇ ਜਾਂ ਕੋਈ ਬੇਰੁਜ਼ਗਾਰੀ ਕਰਕੇ ਨਹੀਂ ਜਾ ਰਹੇ। ਪੰਜਾਬ ਦੇ ਜਦੋਂ ਕਿਸੇ ਵੀ ਕੌਮ ਦਾ, ਕਿਸੇ ਕਮਿਊਨਿਟੀ ਦਾ ਕਿਤੇ ਜੈਨੋਸਾਈਡ ਹੁੰਦਾ ਹੈ, ਉਸ ਕੌਮ ਉਹ ਤੋਂ escape ਕਰਨਾ ਚਾਹੁੰਦੀ ਹੈ। ਸੋ ਜਿਹੜੀ ਇਹ ਬੇਵਿਸ਼ਵਾਸੀ ਹੈ ਕੌਮ ਦੇ ਵਿੱਚ ਵੀ ਉਹ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੀ, ਨੌਜਵਾਨ ਉੱਥੇ ਰਹਿਣਾ ਨਹੀਂ ਚਾਹੁੰਦੇ, ਬੇਸ਼ੱਕ ਉਹ ਕੈਨੇਡਾ ਵੀ ਚਲ ਜਾਂਦੇ, ਉੱਥੇ ਜਾ ਕੇ ਵੀ ਟਿਕਾਣ ਨਹੀਂ ਮਿਲਦਾ, ਕਿਉਂਕਿ ਗੁਲਾਮੀ ਤੁਹਾਡਾ ਪਿੱਛਾ ਨਹੀਂ ਛੱਡਦੀ ਕਦੇ ਵੀ, ਤੁਸੀਂ ਜਿੱਥੇ ਵੀ ਚਲ ਜਾਓ। ਸੋ ਮੇਰੀ ਇਹ ਬੇਨਤੀ ਹੈ ਵੀ ਅੱਗੇ ਜਿਹੜਾ ਭਵਿੱਖ ਹੈ, ਗੁਰੂ ਸਾਹਿਬ ਕਹਿੰਦੇ ਅੱਗੋਂ ਦੇ ਜੇ ਚੇਤੀ ਹੈ ਕਾਇਤ ਮਿਲੇ ਸਜਾਏ, ਇਹਦਾ ਅਰਥ ਹੀ ਇਹ ਆ ਵੀ ਜੇ ਅੱਗਿਓਂ ਆਪਾਂ ਵਿਚਾਰ ਕਰ ਲਈਏ, ਸਿਰ ਜੋੜ ਕੇ ਬੈਠ ਜਾਈਏ ਸਾਰੀਆਂ ਤਰ੍ਹਾਂ, ਤੇ ਆਪਾਂ ਨੂੰ ਸਜ਼ਾ ਨਹੀਂ ਮਿਲਦੀ। ਸੋ ਇੱਕ ਮੌਕਾ ਸੀ ਜਦੋਂ ਮਿਸਲਾਂ ਦੇ ਦੌਰ ਦੇ ਵਿੱਚ ਬੇਸ਼ੱਕ ਸਾਫ ਸੀ, ਜਿੰਨੀ ਵੀ ਸਾਡੇ 'ਚ ਕਲੇਸ਼ ਸੀ ਰਹਿੰਦਾ ਸੀ, ਇੱਕ ਦੂਜੇ ਦੇ ਬੰਦੇ ਵੀ ਵੱਡੇ ਟੁੱਕੇ ਜਾਂਦੇ ਸੀ ਮਿਸਲਾਂ ਵੱਲੋਂ, ਪਰ ਜਦੋਂ ਬਾਹਰ ਹੀ ਦੁਸ਼ਮਣ ਆ ਜਾਂਦਾ ਸੀ ਤੇ ਪੰਥ ਇੱਕਦਮ ਇਕੱਠਾ ਹੋ ਜਾਂਦਾ ਹੈ। ਹੁਣ ਵੀ ਸਾਨੂੰ ਲੋੜ ਹੈ ਵੀ ਜਿਹੜੀਆਂ ਸਰਕਾਰਾਂ ਅਸੀਂ ਪਹਿਲਾਂ ਦੇਖੀਆਂ ਨੇ ਉਹ ਤੇ ਕੁਛ ਵੀ ਨਹੀਂ ਸਨ। ਬਾਈ ਦੀਪ ਸਿੱਧੂ ਦਾ ਇੱਕ ਬਿਆਨ ਹੈ ਕਿ ਭਗਵੰਤ ਮਾਨ ਨਵਾਂ ਬੇਅੰਤਾ ਬੁੱਚੜ ਬਣ ਸਕਦਾ ਹੈ। ਉਹ ਬਿਆਨ ਉਹਨੇ ਸਹਿਜੇ ਜੇ ਨਹੀਂ ਦੇ ਦਿੱਤਾ ਵੀ ਸ਼ਾਇਦ ਉਹਨੂੰ ਲੱਗਾ, ਉਹ ਬਿਆਨ ਬੜੀ ਡੂੰਘਾਈ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ।
ਉਹਦਾ ਅਰਥ ਇਹ ਆ ਵੀ ਭਗਵੰਤ ਮਾਨ ਦਿੱਲੀ ਦੇ ਹੱਥਾਂ 'ਚ ਆਪਾਂ ਉਹਨੂੰ ਵੇਖ ਲਿਆ ਵੀ ਉਹਦੀ ਕੀ ਪੋਜੀਸ਼ਨ ਹੈ। ਸੋ ਕੱਲ ਨੂੰ ਕੇਜਰੀਵਾਲ ਜਿਹੜਾ ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ ਵੀ ਜਿਹਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਦੇਣ ਤੋਂ ਵੀ ਮਨਾ ਕਰ ਦਿੱਤਾ। ਸੋ ਇਹ ਬੰਦਿਆਂ ਦੀ ਜਦੋਂ ਜੋੜੀ ਰਲੂਗੀ ਤੇ ਸੈਂਟਰ ਦੇ ਹੱਥਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਊਗਾ ਤੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਣਾ ਵੀ ਤੈਅ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਅੱਜ ਜਿਹੜਾ ਪੰਥ ਬਾਦਲਾਂ ਨੇ ਵੀ ਦੇਖ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੇਖ ਲਿਆ, ਸ਼ਿਵ ਸੈਨਾ ਨਾਲ ਸਮਝੌਤੇ ਕਰਕੇ ਦੇਖ ਲਿਆ, ਆਪਣੀ ਜ਼ਮੀਰ ਨੂੰ ਥਾਂ-ਥਾਂ ਤੇ ਵੇਚ ਕੇ ਦੇਖ ਲਿਆ ਸਾਰਿਆਂ ਨੇ। ਸੋ ਜਦੋਂ ਜ਼ਮੀਰ ਨੂੰ ਥਾਂ-ਥਾਂ ਤੇ ਵੇਚ ਕੇ ਵੇਖਿਆ ਹੈ ਤੇ ਫਿਰ ਵੀ ਅਗਲਿਆਂ ਨੇ ਖਰਾਤ ਨਹੀਂ ਪਾਈ। ਔਕਾਤ ਉਹਨਾਂ ਨੇ ਉਹ ਦੱਸੀ ਹੈ ਵੀ ਤੁਹਾਡੀ ਔਕਾਤ ਉਹ ਹੈ ਵੀ ਤੁਸੀਂ ਭਾਵੇਂ ਆਪਣੀ ਕੌਮ ਦੀ ਪਿੱਠ 'ਚ ਛੁਰਾ ਮਾਰ ਕੇ ਵੀ ਸਾਡੇ ਕੋਲ ਆਓ ਤੇ ਫਿਰ ਵੀ ਤੁਹਾਨੂੰ ਅਸੀਂ ਉਨੀ ਕੁ ਇੱਜ਼ਤ ਦੇਵਾਂਗੇ ਜਿੰਨੀ ਕੁ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਇੱਜ਼ਤ ਹੁੰਦੀ ਹੈ। ਸੋ ਮੇਰੀ ਇਹ ਬੇਨਤੀ ਹੈ ਸਾਰੀਆਂ ਪੰਥਕ ਧਿਰਾਂ ਨੂੰ, ਉਹਨਾਂ ਨੂੰ ਵੀ ਜਿਹੜੇ ਬਾਦਲਾਂ ਨਾਲ ਜੁੜੇ ਨੇ, ਵੀ ਇੱਕ ਤੇ ਇਸ ਕੋੜ ਨੂੰ ਕੌਮ ਦੇ ਗਲੋਂ ਲਾਉਣਾ ਚਾਹੀਦਾ। ਜਿਹੜਾ ਇਹ ਕੋੜ ਕੌਮ ਨੂੰ ਚੰਬੜਿਆ ਹੈ ਲੰਮੇ ਸਮੇਂ ਤੋਂ, ਇਹਨੂੰ ਕੌਮ ਦੇ ਗਲੋਂ ਲਾ ਦੇਣਾ ਚਾਹੀਦਾ। ਇਹ ਮੌਕਾ ਹੈ ਤੇ ਜੇ ਉਹ ਨਾ ਆਪ ਨਹੀਂ ਲੱਥਣਾ, ਜੇ ਤੁਸੀਂ ਸੋਚੋ ਵੀ ਉਹਨਾਂ ਦੇ ਵਿੱਚ ਕੋਈ ਜ਼ਮੀਰ ਹੈਗੀ ਆ ਤੇ ਉਹ ਕਹਿਣਗੇ ਵੀ ਦੇਖੋ ਜੀ ਅਸੀਂ ਬੜੀ ਮਾੜੀ ਪਰਫਾਰਮੈਂਸ ਕੀਤੀ ਹੈ, ਅਸੀਂ ਇੱਕ ਇਤਿਹਾਸਿਕ ਪਾਰਟੀ ਨੂੰ ਇਸ ਹਾਸ਼ੀਏ ਤੇ ਲਿਆ ਕੇ ਖੜੇ ਕਰਤਾ ਹੈ ਜਿੱਥੇ ਮਤਲਬ ਸਾਨੂੰ ਟਿਚਰਾਂ ਹੋ ਰਹੀਆਂ ਨੇ, ਤੇ ਉਹ ਆਪਣੇ ਆਪ ਕਿਤੇ ਪਿੱਛੇ ਹੋ ਜਾਣਗੇ। ਇਦਾਂ ਨਹੀਂ ਹੁੰਦਾ। ਉਹ ਸੈਂਟਰ ਦੀ ਇੱਕ ਪਾਲਿਸੀ ਦੇ ਤਹਿਤ ਬਾਦਲ ਜਿਹੜੇ ਆ ਉਹਨਾਂ ਨੂੰ ਵਰਤਿਆ ਗਿਆ ਹੈ ਪੰਜਾਬ ਦੇ ਵਿੱਚੋਂ ਪੰਥਕ ਪੋਲਿਟਿਕਸ ਨੂੰ ਐਲੀਮੀਨੇਟ ਕਰਨ ਲਈ। ਉਹ ਤੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਬਾਈ ਦੀਪ ਦੇ, ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਕਿ ਜਿਨ੍ਹਾਂ ਨੇ ਇਸ ਕਰੂਸ਼ਲ ਮੌਕੇ ਦੇ ਉੱਤੇ ਪੰਥਕ ਰਾਜਨੀਤੀ ਜਿਹੜੀ ਉਹਨੂੰ ਮੁੜ ਸੁਰਜੀਤ ਕੀਤਾ। ਸੋ ਆਪਣੇ ਕੋਲ ਸਮਾਂ ਵੀ ਘੱਟ ਹੈ, ਆਪਾਂ ਨੂੰ ਭਵਿੱਖ ਦੀ ਰਣਨੀਤੀ ਤੈਅ ਕਰਨੀ ਚਾਹੀਦੀ ਆ। ਇਲੈਕਸ਼ਨਸ ਹੋਰ ਵੀ ਆਉਣੀਆਂ, ਸੰਗਰੂਰ ਦੀ ਇਲੈਕਸ਼ਨ ਆਉਣੀ ਹੈ, ਉਹਦੇ ਤੇ ਖਾਸ ਧਿਆਨ ਦੇਣਾ ਚਾਹੀਦਾ ਤੇ ਨੌਜਵਾਨਾਂ ਨੂੰ ਇਹ ਕਮਰ ਕੱਸਾ ਕਰ ਲੈਣਾ ਚਾਹੀਦਾ ਹੈ ਵੀ ਜਿਹੜੇ ਪੰਜਾਬ ਦੀ ਲੁੱਟ, ਪੰਜਾਬ ਦੇ ਰਿਸੋਰਸਸ ਦੀ ਲੁੱਟ ਹੁਣ ਹੋਏਗੀ ਉਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਤੇ ਵੇਖਿਆ ਹੈ ਜ਼ੁਲਮ ਜਿਹੜਾ ਸਟੇਟ ਦਾ, ਪਰ ਉਹ ਸ਼ਾਇਦ ਹੁਣ ਦੁਬਾਰਾ ਸ਼ੁਰੂ ਹੋ ਜਾਵੇ। ਸੋ ਇੱਕ ਤੇ ਜਿਹੜੇ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਤੋਂ ਬਹੁਤੇ ਆਸਵੰਦ ਆਪਾਂ ਰਹਿਣਾ ਨਹੀਂ, ਪਰ ਫਿਰ ਵੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਪੰਜਾਬ 'ਚ ਪੰਥਕ ਧਿਰਾਂ ਨੇ, ਵੀ ਜੇ ਭਾਵੇਂ ਉਸ ਪਾਵਰ ਦੇ ਸਟਰਕਚਰ ਦੇ ਵਿੱਚ ਕੋਈ ਉਹਦੇ ਮਾਇਨੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਉਹ ਦੁਸ਼ਮਣ ਉੱਥੇ ਬਿਠਾਉਣ ਨਾਲੋਂ ਚੰਗਾ ਹੈ ਤੁਹਾਡਾ ਆਪਣਾ ਬੰਦਾ ਉੱਥੇ ਬਹਿ ਜਾਏ। ਸੋ ਇੰਨੀਆਂ ਕਿ ਮੈਂ ਬੇਨਤੀਆਂ ਕਰਨੀਆਂ ਸੀ। ਇਸ ਸਿਲਸਿਲੇ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਹੋਣਾ ਨੂੰ ਮੁੜ ਇੱਕ ਵਾਰ ਫਿਰ ਵਧਾਈ ਤੇ ਸਾਰੇ ਪੰਥ ਨੂੰ ਵਧਾਈ ਵੀ ਇਹ ਬਹੁਤ ਵੱਡੀ ਮੇਰੀ ਨਜ਼ਰ 'ਚ ਇਹ ਬਹੁਤ ਵੱਡੀ ਜਿੱਤ ਹੈ, ਕਿਉਂਕਿ ਇਸ ਨੇ ਇਹ ਵਹਿਣ ਜਿਹੜਾ ਵਹਿ ਰਿਹਾ ਸੀ, ਬਗੈਰਤੀ ਦਾ, ਬੇਅਣਖੀ ਦਾ ਵਹਿਣ ਜਿਹੜਾ ਸੀ, ਬੇਵਿਸ਼ਵਾਸੀ ਦਾ ਵਹਿਣ ਸੀ, ਉਹਦੇ ਵਿੱਚ ਇਹ ਸਾਨੂੰ ਆਸ ਦੀ ਕਰਨ ਜ਼ਰੂਰ ਨਜ਼ਰ ਆਈ ਹੈ। ਭਾਵੇਂ ਇਹਦੇ ਨਾਲ ਸਾਰੇ ਮਸਲੇ ਕਦੇ ਵੀ ਨਹੀਂ ਹੱਲ ਹੋ ਸਕਦੇ, ਪਰ ਫਿਰ ਵੀ ਸਾਨੂੰ ਇੱਕ ਆਸ ਦੀ ਕਰਨ ਸਾਡੇ ਲਈ ਬੱਝੀ ਹੈ ਵੀ ਅੱਗੇ ਜਾ ਕੇ ਅਸੀਂ ਇਹ ਕਹਿਣ ਵਾਲੇ ਬਣਾਂਗੇ ਵੀ ਪੰਥਕ ਰਾਜਨੀਤੀ ਦਾ ਮੋੜਾ ਇੱਥੋਂ ਪਿਆ ਸੀ ਤੇ ਭਾਈ ਜਿਹੜੇ ਦੀਪ ਸਿੱਧੂ ਦੀ ਕੁਰਬਾਨੀ ਹੈ ਉਹ ਜਾਏ ਨਹੀਂ ਗਈ। ਸਾਨੂੰ ਇਹ ਪਤਾ ਲੱਗ ਜਾਏਗਾ, ਕਿਉਂਕਿ ਕਈ ਵਾਰ ਨਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਹੈ। ਬਾਈ ਦੀਪ ਦੀਆਂ ਗੱਲਾਂ ਸਾਨੂੰ ਅੱਜ ਤੋਂ 2 ਸਾਲ ਬਾਅਦ ਸਮਝ ਆਉਣਗੀਆਂ ਵੀ ਉਹਨੇ ਕਿਉਂ ਕਿਹਾ ਸੀ ਵੀ ਇਹ ਝਾੜੂ ਚੋਣਨਾ ਕਿ ਕਿਰਪਾਨ ਚੋਣਨੀ ਹੈ, ਉਹਨੇ ਕਿਉਂ ਪੰਥਕ